ਦੁਨੀਆ ਇੱਕ ਖੂਬਸੂਰਤ ਜਗ੍ਹਾ ਹੈ ਜਿਹਦੇ 'ਚ ਹਰ ਰੰਗ ਨਜ਼ਰ ਆਉਂਦਾ ਹੈ। ਕਿਸੇ ਪਾਸੇ ਖੁਸ਼ੀ ਤੇ ਕਿਸੇ ਪਾਸੇ ਗਮ ਨੇ, ਫਿਰ ਵੀ ਹਰ ਬੰਦਾ ਦੁਨੀਆ ਦੀ ਰੰਗੀਨੀਆਂ 'ਚ ਗੁਆਚਿਆ ਹੋਇਆ ਹੈ। ਮੈਂ ਆਪਣੇ ਇਸ YouTube ਚੈਨਲ ਤੋਂ ਤੁਹਾਨੂੰ ਦੁਨੀਆ ਦੇ 7 ਰੰਗਾਂ ਨਾਲ ਮਿਲਾਵਾਂਗਾ। ਅਸੀਂ ਸਾਰੇ ਮੁਲਕਾਂ ਦੀ ਸੈਰ ਕਰਾਂਗੇ ਤੇ ਉੱਥੋਂ ਦੇ ਰੰਗਾਂ ਨਾਲ ਦਿਲ ਖੁਸ਼ ਕਰਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਡੇ ਲਈ ਇਟਲੀ ਚੁਣਿਆ ਹੈ। ਮੈਂ ਰਾਸ਼ਿਦ ਭੱਟ ਤੇ ਇਟਲੀ ਦੀ ਸੈਰ ਕਰਨ ਤੋਂ ਪਹਿਲਾਂ ਮੇਰੇ ਚੈਨਲ ਸਤਰੰਗੀ ਦੁਨੀਆ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਘੰਟੀ ਦਾ ਨਿਸ਼ਾਨ ਵੀ ਦਬ ਦਿਓ। ਇਟਲੀ ਨੂੰ ਰਕਬੇ ਵੱਲੋਂ ਵੇਖੀਏ ਤੇ ਦੁਨੀਆ 'ਚ 23ਵੇਂ ਨੰਬਰ ਤੇ ਆਉਂਦਾ ਹੈ। ਇਹਨੂੰ ਇਤਾਲਵੀ ਜਮਹੂਰੀਆ ਵੀ ਕਹਿੰਦੇ ਨੇ। ਇਹ ਜਜ਼ੀਰਾਨੁਮਾ ਮੁਲਕ ਹੈ ਤੇ ਇਹਦੇ ਆਲੇ ਦੁਆਲੇ ਕਈ ਜਜ਼ੀਰੇ ਨੇ। ਰੋਮ ਇਹਦਾ ਦਾਰੁਲ ਹਕੂਮਤ ਹੈ, ਜਿਹਨੂੰ ਪੁਰਾਣੇ ਵਕਤਾਂ 'ਚ ਸਲਤਨਤ ਰੋਮ ਕਿਹਾ ਜਾਂਦਾ ਸੀ। ਇਹਦਾ ਕੁੱਲ ਰਕਬਾ 3,01,340 ਕਿਲੋਮੀਟਰ ਹੈਗਾ ਹੈ। 6 ਕਰੋੜ 55 ਲੱਖ ਲੋਕਾਂ ਦੇ ਨਾਲ ਇਹ ਯੂਰਪੀਅਨ ਯੂਨੀਅਨ ਦਾ 13ਵਾਂ ਵੱਡਾ ਮੁਲਕ ਹੈ। ਈਸਾਈਅਤ ਇੱਥੋਂ ਦਾ ਸਭ ਤੋਂ ਵੱਡਾ ਦੀਨ ਹੈ। ਉਹਦੇ ਬਾਅਦ ਮੁਸਲਮਾਨਾਂ ਦੀ ਗਿਣਤੀ ਆਉਂਦੀ ਹੈ। ਇੱਥੇ ਇਤਾਲਵੀ ਜ਼ੁਬਾਨ ਬੋਲੀ ਜਾਂਦੀ ਹੈ ਤੇ ਇਟਲੀ ਦੀ ਇਕੋਨਮੀ ਦੁਨੀਆ 'ਚ 8ਵੇਂ ਨੰਬਰ ਤੇ ਆਉਂਦੀ ਹੈ। ਰੋਮ ਦਾ ਸ਼ਹਿਰ 42,57,000 ਬੰਦਿਆਂ ਤੇ ਮੁਸ਼ਤਮਿਲ ਹੈ। ਤੇ ਇੱਥੋਂ ਦਾ ਪਹਾੜੀ ਸਿਲਸਿਲਾ ਯੂਰਪ 'ਚ ਪਹਿਲੇ ਨੰਬਰ ਤੇ ਆਉਂਦਾ ਹੈ। ਸੈਰ ਸਪਾਟਾ ਇੱਥੋਂ ਦੀ ਰੀੜ੍ਹ ਦੀ ਹੱਡੀ ਹੈ। ਹਰ ਸਾਲ ਇੱਥੇ ਘੱਟੋ ਘੱਟ 50,000 ਸੈਰ ਸਪਾਟੇ ਦੇ ਸ਼ੌਕੀਨ ਆਉਂਦੇ ਨੇ। ਇੱਥੋਂ ਦੀ ਕਮਾਈ ਦਾ 60% ਸੈਰ ਸਪਾਟੇ ਦੀ ਕਮਾਈ ਤੋਂ ਆਉਂਦਾ ਹੈ। ਇੱਥੇ ਜੁਰਮ ਘੱਟ ਹੁੰਦੇ ਨੇ। ਇਹਦੀ ਸ਼ਰ੍ਹਾ 5% ਹੈ। ਇੱਥੋਂ ਦਾ ਆਉਣ ਜਾਣ ਹੁਣ ਬਹੁਤ ਆਸਾਨ ਕਰ ਦਿੱਤਾ ਗਿਆ ਹੈ, ਪਰ ਫਿਰ ਵੀ ਕਈ ਬੰਦੇ ਗੈਰ ਕਾਨੂੰਨੀ ਤਰੀਕੇ ਨਾਲ ਮੁਲਕ 'ਚ ਆਉਣ ਦੇ ਚੱਕਰ 'ਚ ਆਪਣੀ ਜਾਨ ਵੀ ਜ਼ਾਇਆ ਕਰ ਦਿੰਦੇ ਨੇ। ਸ਼ਰਾਬ ਇੱਥੇ ਦੁਨੀਆ 'ਚ ਸਭ ਤੋਂ ਵੱਧ ਬਣਾਈ ਜਾਂਦੀ ਹੈ। ਇੱਥੇ ਖੇਡਾਂ ਦੇ ਮੈਦਾਨ ਬਹੁਤ ਘੱਟ ਨੇ ਤੇ ਇਸ ਮੁਲਕ ਦਾ ਖੇਡ ਫੁੱਟਬਾਲ ਹੈ। ਇੱਥੋਂ ਦੇ ਸਾਰੇ ਲੋਕ ਪੜ੍ਹੇ ਲਿਖੇ ਨੇ ਤੇ ਨਿਆਣਿਆਂ ਦਾ ਸਕੂਲ ਜਾਣਾ ਜ਼ਰੂਰੀ ਹੈ। ਤੇ ਇੱਥੋਂ ਦੇ 90% ਬੁੱਢੇ ਇਕੱਲੇ ਰਹਿੰਦੇ ਨੇ। ਇਹ ਲੋਕ ਕੁੱਤਿਆਂ ਨਾਲ ਵੀ ਬਹੁਤ ਪਿਆਰ ਕਰਦੇ ਨੇ। ਕੁੱਤੇ ਹਰ ਪਾਸੇ ਇਹਨਾਂ ਦੇ ਨਾਲ ਹੀ ਹੁੰਦੇ ਨੇ, ਭਾਵੇਂ ਉਹ ਸੌਣ ਦੀ ਜਗ੍ਹਾ ਹੋਵੇ, ਬਾਜ਼ਾਰ ਹੋਵੇ ਜਾਂ ਫਿਰ ਸਮੁੰਦਰ ਦਾ ਕਿਨਾਰਾ ਹੋਵੇ। ਇਟਲੀ ਦਾ ਪੀਜ਼ਾ ਪੂਰੀ ਦੁਨੀਆ 'ਚ ਬਹੁਤ ਮੰਨਿਆ ਤਨਿਆ ਹੈ, ਪਰ ਇਹਦੇ ਨਾਲ ਇਹ ਲੋਕ ਖੋਤੇ ਦਾ ਗੋਸ਼ਤ ਵੀ ਬਹੁਤ ਸ਼ੌਕ ਨਾਲ ਖਾਂਦੇ ਨੇ। ਜਦੋਂ ਕ੍ਰਿਸਮਸ ਹੁੰਦੀ ਹੈ ਤੇ ਇਹ ਲੋਕ ਸੂਰ ਦਾ ਗੋਸ਼ਤ ਵੀ ਬਹੁਤ ਸ਼ੌਕ ਨਾਲ ਖਾਂਦੇ ਨੇ। ਇੱਥੇ ਸ਼ਾਦੀ ਬਹੁਤ ਹੀ ਆਲੀਸ਼ਾਨ ਤਰੀਕੇ ਨਾਲ ਕੀਤੀ ਜਾਂਦੀ ਹੈ।
ਤੇ ਇੱਥੋਂ ਦੇ 1/3 ਲੋਕ ਇੰਟਰਨੈਟ ਇਸਤੇਮਾਲ ਨਹੀਂ ਕਰਦੇ। ਪਰ ਫਿਰ ਵੀ ਇੱਥੇ ਦੀਆਂ ਤਲਾਕਾਂ ਦੀ ਵਜ੍ਹਾ ਜ਼ਿਆਦਾਤਰ WhatsApp ਦੇ ਮੈਸੇਜ ਹੁੰਦੇ ਨੇ। ਦੁਨੀਆ ਦੀ ਸਭ ਤੋਂ ਵੱਡੀ ਸੁਰੰਗ ਵਾਲੀ ਰੇਲ ਗੱਡੀ ਇੱਥੇ ਹੈ, ਜਿਹੜੀ ਇਟਲੀ ਨੂੰ ਸਵਿਟਜ਼ਰਲੈਂਡ ਨਾਲ ਮਿਲਾਉਂਦੀ ਹੈ। ਇਹ 57 ਕਿਲੋਮੀਟਰ ਲੰਬੀ ਹੈ ਤੇ ਇਹਦੇ ਬਣਾਉਣ ਵਿੱਚ 17 ਸਾਲ ਲੱਗੇ। ਵੈਟੀਕਨ ਈਸਾਈਆਂ ਦਾ ਸਭ ਤੋਂ ਮੁਕੱਦਸ ਸ਼ਹਿਰ ਹੈ। ਇਹਨਾਂ ਦੇ ਪੋਪ ਵੀ ਇੱਥੇ ਹੀ ਰਹਿੰਦੇ ਨੇ। ਪੋਪ ਇਹਨਾਂ ਦੇ ਸਭ ਤੋਂ ਵੱਡੇ ਦੀਨੀ ਰਹਿਨੁਮਾ ਨੇ। ਹਕੂਮਤ ਦੇ ਫੈਸਲਿਆਂ 'ਚ ਇਹਨਾਂ ਦੀ ਸੋਚ ਨੂੰ ਜ਼ਰੂਰ ਵੇਖਿਆ ਜਾਂਦਾ ਹੈ। ਇਹ ਸਾਰੀ ਉਮਰ ਆਪਣੇ ਅਹੁਦੇ 'ਤੇ ਰਹਿੰਦੇ ਨੇ। ਜੇ ਮੌਸਮ ਦੀ ਗੱਲ ਕਰੀਏ ਤਾਂ ਇੱਥੋਂ ਦਾ ਮੌਸਮ ਹਰ ਪਾਸੇ ਇੱਕੋ ਜਿਹਾ ਨਹੀਂ। ਰੋਮ ਗਰਮ ਹੈ ਤੇ ਮਿਲਾਨ ਕਾਫੀ ਠੰਡਾ ਹੈ। ਕਿਤੇ ਲੋਕ ਗਰਮੀ ਨਾਲ ਹਲਕਾਨ ਹੁੰਦੇ ਨੇ ਤੇ ਕਿਤੇ ਬਰਫ਼ਬਾਰੀ ਦੀ ਚਿੱਟੀ ਚੱਦਰ ਹਰ ਪਾਸੇ ਵਿਛੀ ਹੋਈ ਨਜ਼ਰ ਆਉਂਦੀ ਹੈ। ਇੱਥੋਂ ਦੀ ਤੇਜ਼ ਰਫ਼ਤਾਰ ਟ੍ਰੇਨ ਸੈਰ ਸਪਾਟੇ ਦੇ ਸ਼ੌਕੀਨ ਲੋਕਾਂ ਦੀ ਤਵੱਜੋ ਦਾ ਮਰਕਜ਼ ਬਣੀ ਰਹਿੰਦੀ ਹੈ। ਲੋਕ ਇਹਦੇ 'ਚ ਬਹਿ ਕੇ ਬਹੁਤ ਮਜ਼ੇ ਲੁੱਟਦੇ ਨੇ। ਇੱਥੋਂ ਦੇ ਫੈਸ਼ਨ ਸ਼ੋਅ ਵੀ ਦੁਨੀਆ 'ਚ ਬਹੁਤ ਮਸ਼ਹੂਰ ਨੇ। ਰੈਂਪ 'ਤੇ ਕੁੜੀਆਂ ਆਪਣੇ ਫੈਸ਼ਨ ਦੇ ਵੰਨ ਸੁਵੰਨੇ ਅੰਦਾਜ਼, ਆਪਣੇ ਹੁਸਨ ਦੇ ਜਲਵੇ ਲੁਟਾਉਂਦੀਆਂ ਆਮ ਨਜ਼ਰ ਆਉਂਦੀਆਂ ਨੇ। ਇਹ ਤਾਂ ਸਨ ਇਟਲੀ ਦੀਆਂ ਉਹ ਗੱਲਾਂ ਜਿਹੜੀਆਂ ਥੋੜ੍ਹੇ ਮਹੀਨੇ ਪਹਿਲੇ ਤੱਕ ਸਨ, ਪਰ ਅੱਜ ਦੇ ਦਿਨ ਜੇ ਅਸੀਂ ਇਟਲੀ ਦੀ ਗੱਲ ਕਰੀਏ ਤੇ ਸਾਨੂੰ ਦੁੱਖ ਤੇ ਹਾੜਿਆਂ ਦੇ ਬਾਅਦ ਕੁਝ ਨਜ਼ਰ ਨਹੀਂ ਆਉਂਦਾ। ਕਰੋਨਾ ਵਾਇਰਸ ਦੀ ਆਲਮੀ ਵਬਾ ਨੇ ਇਟਲੀ ਨੂੰ ਹਿਲਾ ਕੇ ਰੱਖ ਦਿੱਤਾ ਹੈ। ਕਰੋਨਾ ਦੀ ਵਜ੍ਹਾ ਤੋਂ ਦੁਨੀਆ 'ਚ ਸਭ ਤੋਂ ਜ਼ਿਆਦਾ ਮੌਤਾਂ ਇੱਥੇ ਹੀ ਹੋਈਆਂ ਨੇ। ਸਾਡੀ ਦੁਆ ਹੈ ਕਿ ਇਟਲੀ ਦੀਆਂ ਰੰਗੀਨੀਆਂ ਫਿਰ ਵਾਪਸ ਆ ਜਾਣ, ਇਹਨਾਂ ਦੇ ਬੁੱਲਾਂ ਦੇ ਪਹਿਲੇ ਵਾਲੇ ਹਾਸੇ ਫਿਰ ਵਾਪਸ ਆ ਜਾਣ ਤੇ ਅਸੀਂ ਲੋਕ ਫਿਰ ਇਟਲੀ ਦੀ ਸੈਰ ਕਰਨ ਜਾਈਏ। ਅੱਲਾ ਕਰੇ। ਇਟਲੀ ਦੇ ਜਲਵੇ ਤੇ ਬਹੁਤ ਸਾਰੇ ਨੇ, ਪਰ ਹਵਰੇ ਮੈਂ ਇੱਕ ਬੈਠਕ 'ਚ ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਨਾ ਕਰ ਸਕਾਂ। ਪਰ ਜੇ ਜ਼ਿੰਦਗੀ ਤੇ ਸ਼ੌਕ ਰਿਹਾ ਤੇ ਇਟਲੀ ਦੀ ਤਸਵੀਰ ਇੱਕ ਵਾਰੀ ਫਿਰ ਤੁਹਾਡੇ ਸਾਹਮਣੇ ਰੱਖਾਂਗਾ। ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਵੇ ਤੇ ਜਾਣ ਤੋਂ ਪਹਿਲਾਂ ਕਮੈਂਟ ਜ਼ਰੂਰ ਕਰਨਾ ਤੇ ਆਪਣੀ ਸੋਚ ਜ਼ਰੂਰ ਦੱਸਣਾ, ਤੇ ਨਾਲੇ ਮੇਰਾ ਹੌਸਲਾ ਵੱਡਾ ਕਰਨ ਲਈ ਮੇਰੇ YouTube ਚੈਨਲ ਸਤਰੰਗੀ ਦੁਨੀਆ ਪੰਜਾਬੀ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਤੇ ਨਾਲ ਘੰਟੀ ਦੇ ਬਟਨ ਨੂੰ ਵੀ ਦੱਬ ਦੇਣਾ। ਇਸ ਤਰ੍ਹਾਂ ਮੇਰੀ ਹਰ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲੇਗੀ। ਤੇ ਫਿਰ ਮਿੱਤਰੋ, ਮੇਰੇ ਵੱਲੋਂ ਅੱਲਾ ਬੇਲੀ ਤੇ ਤੁਸੀਂ ਨਜ਼ਾਰਿਆਂ ਦੇ ਮਜ਼ੇ ਲੁੱਟੋ।